सत श्री अकाल भाई सारयां। अज तरीक 16 मई आप खड़े हाँ गुरद्वारा साहब चुंकथांग गुरद्वारा नानक लामा। पहले पातशाह गुरु नानक देव जी महाराज इस गुरद्वारा साहब आए थे तो अपने नाल खड़े हैं बाबा यादविंदर सिंह होनी। तो इन्हों दो तीन बारी मिल हटे से पहला जो गए हैं इधर लाचन वाल लाचौंग वाल हूँ रात इतने गुरद्वारा साहब च रहे तो बाबा जी गल्लां बातां करदे हां गुरद्वारा साहब के इतिहास दियां गुरद्वारा साहब कदों बनिया तो जिहड़ा पहले पातशाह दे नाल संबंधित थां बनिया होया आपां उह वी देखांगे। बाबा जी की हाल चाल ने, सत श्री अकाल। वाहिगुरू जी की फतेह। हाँ भाई मैं दूजे लुट बना लीए ठीक है भाई चलो। बाबा जी पहला ताडे बारे दस दो माड़ा। वाहिगुरू जी का खालसा वाहिगुरू जी की फतेह। दस सेवादार पंथ रत्न बाबा हरबंस सिंह जी बाबा बचन सिंह जी बाबा सुरिंदर सिंह जी कार सेवा दिल्ली वाले वालों इतने असी सेवा स्टार्ट की 2012 के ठीक है 11 च इतों जी इतों की एक फौजी सिंह से उन्हें अप्रोच किया इतों की पंचायत ने बाबा जी ने कि इतने इतिहासिक स्थान है तुम यह स्थान बनाओ तो बाबा जी ने कहा जी इतिहासिक स्थान है तो अभी जरूर बनावे तो महाराज बाबा जी ने फिर 2011 च बाबा जी ने भेजा से छोटे बाबा जी ने बाबा बचन सिंह जी से उदो तो बाबा जी ने उदो आकर देखा बाबा सुरिंदर सिंह जी होना ने तो उन्होंने कहा जी इतने इतिहासिक स्थान है तो अभी बनावे फिर उदो भूचाल आ गया ठीक है भूचाल आ गया उदो बहुत औकड़ा आईया लोगों ने बना नहीं दिता बड़िया दिक्कत आई फिर इस स्थान की सेवा 2012 स्टार्ट हुई थी। पहले इतने एक छोटा जहा स्थान होंगे डीना का स्थान से जो 1968 असाम रैफल ने बनाया थे असाम रैफल इतों 2007 चली गई ठीक है जी। उन्होंने हैंडओवर करता पंचायत में पंचायत तो सेवा संभालनी हुई फिर उन्होंने एक फौजी फौजी इतने रतन सिंह करके सी तो उन्होंने पंजाब के कई संस्थावां नूं कहा तो उन्होंने कहा कि अं उधर सेवा नहीं करते तुसीं दिल्ली अप्रोच करो फिर वो दिल्ली आए बाबा जी को बाबा जी ने कहा जी इतिहासिक स्थान है फिर असीं बनावांगे तो ये फिर आप 2012 स्टार्ट करके पूरा 2015 बनाया। पहले इतने टीना का लंगर हाल हुंदा सी इस जगह पर जिते हूँ इन्होंने अपनी बिल्डिंग बना ली इतने रूम होंगे बंदे हाँ जी तो इतने महाराज तीजी उदासी के आए थे हाँ जी गुरु नानक पातशाह 1516-17 ईस्वी के आए थे ठीक है जी। इतने बहुत बड़ा राक्षस रहिंदा सी हाँ जी तो राक्षस ने एक पत्थर जिहड़ा आ पत्थर तुसीं देख रहे हो ये मारिया महाराज जी ने बाबा यार सामने पत्थर ये वाले पत्थर की गल कर रहे हो जी हाँ जी हाँ जी ये वाला आप उधर दी जाके लेने अमृत ठीक है चलो तो महाराज हाथ जी हुंडी सी पत्थर से लाई पत्थर सारा पिघल गया मोम बन गया ठीक है जी। महाराज उत्ते बैठ के बाले मरदाने नाल भजन कीर्तन किया तो उत्थे फिर राक्षस ने आके महाराज तो माफ़ी मंगी ठीक है जी। महाराज के पैरों के निशान ने राक्षस के पैरों के निशान ने इतने बहन के निशान ने ठीक है जी ठीक है जी। ये जो असाम रैफल छड़ के गई ना इतों हाँ जी सारा लोकल ले गए हाँ जी मतलब कैप्चर टाइप कर लिया मतलब जेडे इतों के लोकल लोग से उन्होंने कब्जा कर लिया इतने बाबा यहाँ पत्थर है जी वो महाराज के पैरों के निशान थले थल हाँ जी चंगी थां क्या इदां जिवें हुण मीं पैण डिया इदां चिक्कड़ रहिंदा पीण नूं पाणी नहीं सी महाराज ने कहा पत्थर चो जल निकलदा बाले मरदाने नूं कहा फिर उन्होंने पत्थर चो ही हजे भी जल उदां ही निकलदा बाबा जी तुसी जिवें दसदे सीगे वी इह थां ते पहलां सिखां दे कोले सी जिहड़ी आ थां जिथे आपां सिखां दे कोल सी ਇੱਥੇ ਪੂਰਾ ਸਥਾਨ ਸਿੱਖਾਂ ਦੇ ਕੋਲ ਸੀ ਅਸਾਮ ਰੈਫਲ ਜਿਹੜੀ ਇੱਥੋਂ ਦੀ ਆਰਮੀ ਸੀ ਉਹਨਾਂ ਨੇ ਜਿਹੜਾ ਪਹਿਲਾਂ ਬਣਾਇਆ ਸੀ ਗਿਆਨ ਸਿੰਘ ਭੁੱਲਰ ਉਹਨਾਂ ਨੇ ਹਾਂਜੀ 1968 ਦੇ ਵਿੱਚ ਜਦੋਂ 2007 ਦੇ ਵਿੱਚ ਇੱਥੋਂ ਸਾਰੀ ਉਹਨਾਂ ਦੀ ਅਸਾਮ ਰੈਫਲ ਚਲੀ ਗਈ ਫਿਰ ਆਰਮੀ ਡਿਵੈਲਪ ਹੋ ਗਈ ਇੱਥੇ ਅਤੇ ਉਹ ਪੰਚਾਇਤ ਨੂੰ ਦੇ ਕੇ ਚਲੇ ਗਏ ਜੀ ਜਦੋਂ ਪੰਚਾਇਤ ਨੂੰ ਦੇ ਕੇ ਚਲੇ ਗਏ 8 ਦੇ ਵਿੱਚ ਫਿਰ ਲੋਕਾਂ ਨੇ ਇਹਨੂੰ ਸਾਰਾ ਘੇਰਨਾ ਸ਼ੁਰੂ ਕਰਤਾ ਇੱਥੋਂ ਦੇ ਜਿਹੜੇ ਬੁੱਧ ਧਰਮ ਵਾਲੇ ਹਾਂਜੀ ਬਾਬਾ ਜੀ ਇਹ ਜਗ੍ਹਾ ਦਾ ਸਿੱਖ ਧਰਮ ਨਾਲ ਸੰਬੰਧ ਹੈ ਜੀ ਬਿਲਕੁਲ ਸਿੱਖ ਧਰਮ ਪਰ ਇਹਦੇ ਬਾਉਂਡਰੀ ਜੇ ਆਪਾਂ ਜਿਵੇਂ ਮਾਨਾ ਵਗੈਰਾ ਲੱਗੇ ਹੋਏ ਇਹ ਬੁੱਧੀਜ਼ਮ ਦਾ ਪ੍ਰਤੀਕ ਜੀ ਇਹਦਾ ਕੀ ਫਰਦਾ ਵਾ ਇਹ ਉਹਨਾਂ ਜਦੋਂ ਫਿਰ 8 ਵਿੱਚ ਚਲੇ ਗਏ ਉਹਨਾਂ ਕਿਹਾ ਜੀ ਗੁਰੂ ਪਦਮਾ ਸੰਭਾ ਦਾ ਹੈ ਉਹਨਾਂ ਨੇ ਆਪਣੇ ਫਿਰ ਲਾਣੇ ਸ਼ੁਰੂ ਕਰਦੇ ਉਹਨਾਂ ਕਿਹਾ ਜੀ 8ਵੀਂ ਸੈਂਚਰੀ ਗੁਰੂ ਪਦਮਾ ਸੰਭਾ ਆਇਆ ਲੇਕਿਨ ਜਿਹੜੇ ਇਤਿਹਾਸਕਾਰ ਕਹਿੰਦੇ ਨੇ ਗੁਰੂ ਪਦਮਾ ਸੰਭਾ ਤਿੱਬਤ ਤੋਂ ਕਦੀ ਕ੍ਰੋਸ ਹੀ ਨਹੀਂ ਹੋਇਆ ਠੀਕ ਹੈ ਹਾਂਜੀ ਉਹ ਤਿੱਬਤ ਤੋਂ ਤਿੱਬਤ ਤੱਕ ਹੀ ਰਿਹਾ ਹੁਣ ਵੇਖੋ ਨਾ ਸਾਰਾ ਪੱਥਰ ਜਿਵੇਂ ਮੋਮ ਵਾਂਗੂ ਪਿਘਲਿਆ ਹੁੰਦਾ ਨਾ ਹਾਂਜੀ ਸਾਰਾ ਉੱਦਾਂ ਪਿਘਲਿਆ ਹੋਇਆ ਠੀਕ ਹੈ ਜੀ ਸਾਰੀ ਉੱਦਾਂ ਸ਼ੇਪ ਬਣੀ ਹੋਈ ਹੈ ਤੇ ਗੁਰਡੋਂਗਮਾਰ ਵੀ ਬਾਬਾ ਜੀ ਫਿਰ ਉਹ ਦਾਵਾ ਜਿਤਾਈ ਜਾਂਦੇ ਉਸੇ ਤਰ੍ਹਾਂ ਹੀ ਆ ਗੁਰੂ ਡਾਂਗਮਾਰ ਸਾਹਿਬ ਇੱਥੇ ਇੱਕ ਐਸਡੀਐਮ ਆਇਆ ਸੀ
प्रकाश चुके इथे लिया के रख दिया चंग ठाक बिना किसी ने दस्या जी। गवर्नमेंट ने अलॉटमेंट किया 50 लाख रुपया देना गुंबा बनाने का। गुंबा उन्हें इन्नी वड्डी एड्डी वड्डी जगह जिथे मर्जी बना लेंगे, लेकिन उन्होंने कहा जी उथे बनाने वास्ते अहीं चुके लिया उन्होंने प्रकाश चुके लिया इथे रख देना। फिर असी उथे केस किया। लेकिन कोई बोलता नहीं। असि हम परमानेंट करके पिछे मेरे को पेपर पेन मैं तुम दिखावांगा सारे SDM CM DGP सारे DC सब नु लिखिया जी। इत्थे कहा जांदा सारे टूर एंड ट्रैवल वाले कहंदे ने जी सिख नहीं जा सकते। सिख क्यों नहीं जा सकते? साडे देश च असीं ओह कहंदे ने टोपी पा के जाओ, साडे देश च असीं अपने देश च असीं टोपियां पा के जावांगे। साडी एड्डी त्रासदी है, साडे एड्डे एड्डे वड्डे लीडर बैठे ने कोई बोलदा नहीं, नहीं बोलदा। किसी ने अज तक क्या जाके गल की है? सारे नूं हत्थ जोड़ जोड़ कही जाए, कोई गल नहीं सुनदा कोई किसी दी। जिद्दां सारा कोई खुश जांदा फिर जाके उत्थे रौला पांदे ने। बिल्कुल बाबा जी। जबरदस्ती करके लालड़ आके उन्होंने परमिट लिया। हां जी ठीक है बाबा जी। हुण जाके उत्थे पंजाब च जाके रौला पा लैंदे ने, पाओ इत्थे आके। हां जी हौली हौली बनाई दवा मकाई जांदे ने। आ इत्थों जल निकलदा जिहड़ा महाराज ने ਪੱਥਰ ਤੇ ਜਲ ਕੱਢਿਆ ਸੀ ਇਹ ਗੁਰੂ ਡਾਂਗ ਮੱਤ ਸਾਹਿਬ ਦੇ ਇਥੋਂ ਮਿਕਸ ਕਰਕੇ ਲੈ ਕੇ ਜਾਂਦੇ ਨੇ। ਅੱਛਾ ਇਥੋਂ ਜੀ। ਹਾਂਜੀ ਕਿਸੇ ਨੂੰ ਬੱਚਾ ਨਹੀਂ ਹੁੰਦਾ ਘਰ ਕੋਈ ਤਕਲੀਫ ਹੈ। ਮੇਰੇ ਵਿਹਲੇ ਵਿਹਲੇ 25-25 ਸਾਲ ਤੋਂ ਜਿਹਨਾਂ ਨੂੰ ਬੱਚੇ ਨਹੀਂ ਸੀ ਇਥੋਂ ਹੋਏ। ਆਰਮੀ ਨੇ ਉਹਨੂੰ ਲੈ ਕੇ ਬਹੁਤ ਮਾਨਤਾ ਹੈ। ਠੀਕ ਹੈ ਗੁਰੂ ਡਾਂਗ ਮੱਤ ਸਾਹਿਬ ਦੇ ਜਲਦੀ ਤੇ ਇਥੋਂ ਜਲਦੀ। ਹੁਣ ਆਪਣਾ ਰਾਹ ਪਹਿਲਾਂ ਇਥੋਂ ਹੁੰਦਾ ਸੀ, ਬੰਦ ਕਰਕੇ ਅੱਗੇ ਬੰਦ ਕਰਤਾ। ਪਹਿਲਾਂ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਇਧਰ ਸੀ। ਹਾਂਜੀ ਉਹ ਅੱਗੇ ਫਰੰਟ ਤੇ ਸੀ, ਉੱਥੇ ਉਹ ਜਿਹੜੀ ਡਿਊੜੀ ਬਣੀ ਨਾ ਉੱਥੋਂ ਦੀ। ਅੱਛਾ ਅੱਛਾ ਉਹ ਜਿਹੜੀ ਡਿਊੜੀ ਬਣੀ ਆ। ਹਾਂਜੀ ਹਾਂਜੀ ਠੀਕ ਹੈ ਬਾਬਾ ਜੀ। ਉਹ ਫਿਰ ਬੰਦ ਕਰਕੇ ਜ਼ਬਰਦਸਤੀ ਬੰਦ ਕੀਤਾ, ਫਿਰ ਸਾਨੂੰ ਰਾਹ ਉਧਰੋਂ ਕੱਢਣਾ ਪਿਆ। ਇਹ ਕਿਹੜੇ ਸਾਲ ਚ ਬਣਾਇਆ ਬਾਬਾ ਜੀ ਗੁੰਫਾ ਇਧਰ? ਇਹ 2017 ਜਿਹਨਾਂ ਸ਼ੁਰੂ ਕੀਤਾ। 2017 ਦੇ ਵਿੱਚ ਗੁਰਦੁਆਰਾ ਸਾਹਿਬ ਦਾ ਥਾਂ ਇਹਨਾਂ ਨੇ ਕਬਜ਼ਾ ਕਰ ਲਿਆ। ਠੀਕ ਹੈ ਜੀ ਕਰਦਾ ਬਾਬਾ ਜੀ। ਆਪਣੀ ਜਿਹੜੀ ਪੰਜਾਬ ਆਪਣੇ SGPC ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕੁਝ ਕਰ ਰਹੀ ਹੈ ਸਹਿਯੋਗ ਤੁਹਾਡਾ ਜੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਸ ਦੇ ਵਿੱਚ ਮਾਇਆ ਦਿੰਦੀ ਹੈ, ਲੇਕਿਨ ਖਾਲੀ ਮਾਇਆ ਦੇਣ ਨਾਲ ਹੀ ਇੱਦਾਂ ਕਰਨ ਨਾਲ ਨਹੀਂ ਨਾ ਹੋਏਗਾ। ਬਹੁਤ ਜੀ ਚੀਜ਼ਾਂ ਨੇ, ਜਿਵੇਂ ਹੁਣ ਪਾਸ ਦੀ ਦਿੱਕਤ ਹੈ। ਕਿੰਨੀ ਵਾਰ ਕਿਹਾ ਜੀ ਗੱਲ ਕਰੋ, ਅਮਿਤ ਸ਼ਾਹ ਕਾਹਦੇ ਲਈ ਬੈਠਾ? ਅਮਿਤ ਸ਼ਾਹ ਕੋਲ ਜਾਂਦੇ ਨੇ ਡੇਲੀ ਗੱਲ ਕਰਦੇ, ਕਦੇ ਕਿਸੇ ਨੇ ਗੁਰਡਾਂਗ ਮੱਥਾ ਦੀ ਗੱਲ ਕੀਤੀ? ਪਰ ਪ੍ਰਧਾਨ ਮੰਤਰੀ ਕੋਲ ਜਾ ਕੇ ਸਿੱਖਾਂ ਦਾ ਡੈਲੀਗੇਸ਼ਨ ਲੈ ਲੈ ਜਾਂਦੇ ਨੇ, ਕਿਸੇ ਨੇ ਗੱਲ ਕੀਤੀ ਹੈ? ਨਹੀਂ ਕੀਤੀ ਨਾ। ਤੁਸੀਂ ਕਿਤੇ ਪੜ੍ਹਿਆ ਕਿ ਗੁਰਡਾਂਗ ਮੱਥਾ ਦੀ ਗੱਲ ਕੀਤੀ ਹੈ? ਸਭ ਨੂੰ ਹੱਥ ਜੋੜ ਲੈਣੇ ਜੀ, ਆਹ ਦਿੱਕਤ ਆਉਂਦੀ ਆ ਦਿੱਕਤ ਆਉਂਦੀ ਹੈ। ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਲੇਕਿਨ ਪੋਲੀਟੀਕਲੀ ਕੋਈ ਅਪਰੋਚ ਨਹੀਂ ਕਰ ਰਹੇ ਜੀ। ਅਸੀਂ ਕਿਹੜਾ ਕਹਿੰਦੇ ਹਾਂ ਕਿ ਗੁਰੂ ਡਾਂਗ ਮਾਰ ਸਾਹਿਬ ਖਾਲੀ ਉਹਨਾਂ ਦਾ ਰਹਿਣਾ ਚਾਹੀਦਾ, ਮਤਲਬ ਖਾਲੀ ਅਸੀਂ ਨਹੀਂ ਮੰਗਦੇ ਕਿ ਖਾਲੀ ਸਿੱਖਾਂ ਦਾ, ਅਸੀਂ ਕਹਿੰਦੇ ਉਹਨਾਂ ਦਾ ਵੀ ਗੁੰਬਾ ਬਣੇ, ਲੇਕਿਨ ਸਾਡਾ ਤਾਂ ਨਾ ਹਟਾਇਆ ਜਾਏ। ਉਹ ਸਾਹਮਣੇ ਗੇਟ ਦਿਸ ਰਿਹਾ ਬਾਬਾ ਜੀ ਦੇ ਦੱਸਣ ਮੁਤਾਬਕ ਉਹ ਗੇਟ ਗੁਰਦੁਆਰਾ ਸਾਹਿਬ ਦਾ ਸੀਗਾ, ਅਤੇ ਜਿਹੜੀ ਆਹ ਜਗ੍ਹਾ ਜਿਹੜੀ ਸਾਹਮਣੇ ਆਪਾਂ ਨੂੰ ਦਿਸੀ ਜਾਂਦੀ ਆ, ਇਹ ਸਾਰੀ ਦੀ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਸੀ, ਅਤੇ ਇੱਧਰ ਵੀ ਆਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਸੀ। ਹਜੇ ਵੀ ਟੀਨਾਂ ਸਾਡੀਆਂ ਬਣੀਆਂ ਹੋਈਆਂ ਨੇ। ਅੱਛਾ ਟੀਨਾਂ ਤੁਸੀਂ ਪਾਈਆਂ ਹੋਈਆਂ ਨੇ? ਹਜੇ ਤਾਂ ਸਾਡਾ ਜਨਰੇਟਰ ਹੁੰਦਾ, ਜੇ ਤਾਂ ਸਾਰਾ ਕੁਝ ਹੁੰਦਾ ਹਜੇ ਵੀ ਉਹ ਨੇ। ਠੀਕ ਆ, ਅਤੇ 2017 ਦੇ ਵਿੱਚ ਇੱਥੇ ਬੋਧੀ ਮੱਠ ਬਣਾਇਆ ਗਿਆ, ਗੁੰਪਾ ਕਹਿੰਦੇ ਆ, ਅਤੇ ਫੋਟੋਆਂ ਵੀ ਲਾਈਆਂ ਹੋਈਆਂ, ਅਤੇ ਇਹਨਾਂ ਨੇ ਮਤਲਬ ਕਿ ਓਫੀਸ਼ਲੀ ਇਹ ਤਸਦੀਕ ਕਰਤਾ ਵੀ ਇਹ ਜਗ੍ਹਾ ਸਿੱਖਾਂ ਦੀ ਨਹੀਂ ਬੁੱਧ ਧਰਮ ਦੇ ਗੁਰੂਆਂ ਦੀ ਆ। ਇਹੀ ਜਗ੍ਹਾ ਇਹੋ ਜਿਹੇ ਦਾਅਵਾ ਗੁਰੂ ਡਾਂਗ ਮਾਰ ਝੀਲ 'ਤੇ ਕੀਤਾ ਵੀ ਜਿਹੜਾ ਗੁਰਦੁਆਰਾ ਸਾਹਿਬ ਸੀਗਾ ਉਹ ਢਾਹ ਕੇ ਕਿਹਾ ਜਾਂਦਾ ਵੀ ਅਸੀਂ ਇੱਥੇ ਬੋਧੀ ਮੱਠ ਬਣਾਵਾਂਗੇ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਆਪਾਂ ਸਾਹਮਣੇ ਦੇਖੀ ਜਾਂਦੇ ਹਾਂ, ਇਹ 2012 ਦੇ ਵਿੱਚ ਬਣਨਾ ਸ਼ੁਰੂ ਹੋਇਆ, 17 ਦੇ ਵਿੱਚ ਬਾਬਾ ਜੀ 15 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਹਦਾ ਬਿਲਡਿੰਗ ਦਾ ਉਦਘਾਟਨ ਕੀਤਾ ਸੀਗਾ। ਅਤੇ ਆਹ ਜਿਹੜੀ ਕੰਧ ਆ ਇਹ ਬਾਅਦ ਦੇ ਵਿੱਚ ਕੱਢੀ ਗਈ ਆ, ਜਿਹੜਾ ਉਹ ਦਿਸਦਾ ਆਪਾਂ ਨੂੰ ਡਿਊੜੀ ਦਿਸਦੀ ਆ, ਇਹ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਸੀਗਾ। ਇਹ ਕੰਧ ਕੱਢ ਕੇ ਉਹ ਰਾਹ ਬੰਦ ਕਰ ਦਿੱਤਾ। ਠੀਕ ਆ, ਹੁਣ ਗੁਰਦੁਆਰਾ ਸਾਹਿਬ ਨੂੰ ਥੱਲਿਓਂ ਪਾਰਕਿੰਗ ਵਾਲੇ ਪਾਸਿਓਂ ਆਇਆ ਜਾਂਦਾ। ਜਿਹੜਾ ਸਕਰੀਨ 'ਤੇ ਸਾਹਮਣੇ ਦਰਖਤ ਦਿਸ ਰਿਹਾ, ਇਹ ਦਰਖਤ ਦਾ ਵੀ ਸੰਖੇਪ ਇਤਿਹਾਸ ਬਾਬਾ ਜੀ ਦੱਸਣਗੇ। ਬਾਬਾ ਜੀ ਦੱਸਿਓ, ਇਹ ਜਿਹੜੀ ਡਾਂਗ ਮਾਰ ਇਹਨੇ ਲੇਕ 'ਤੇ ਮਾਰੀ ਸੀ ਨਾ, ਗੁਰੂ ਡਾਂਗ ਮਾਰ, ਗੁਰੂ ਡਾਂਗ ਮਾਰ ਐਵੇਂ ਨਹੀਂ ਕੋਈ ਐਵੇਂ ਮਜ਼ਾਕ 'ਚ ਕਿਹਾ ਜਾਂਦਾ,
ਡਾਂਗ ਪੰਜਾਬੀ ਡੰਡੇ ਨੂੰ ਕਹਿੰਦੇ, ਸਾਰਿਆਂ ਨੂੰ ਪਤਾ ਮਾਰ ਮਾਰਨਾ ਹੁੰਦਾ। ਲੇਕ ਪੂਰੀ ਜੰਮੀ ਹੋਈ ਸੀ, ਕੋਨੇ ਚ ਜਲ ਵਾਸਤੇ ਕਿਸੇ ਨੇ ਜਿਹੜੇ ਉੱਥੇ ਯਾਕ ਚਰਾਉਣ ਵਾਲੇ ਸੀ ਉਹਨਾਂ ਰਿਕੁਐਸਟ ਕੀਤੀ, ਹਾਂਜੀ ਮਹਾਰਾਜ ਨੇ ਉਹ ਡਾਂਗ ਜਿਹੜੀ ਲੇਕ ਦੇ ਕੋਨੇ ਚ ਲਾਈ ਸੀ, ਸੀੜੀਆਂ ਤੋਂ ਥੱਲੇ ਉਤਰ ਕੇ ਕੋਈ ਜਗ੍ਹਾ ਨਹੀਂ ਜੰਮਦੀ, ਹਾਂਜੀ, ਤੇ ਉੱਥੇ ਮਹਾਰਾਜ ਨੇ ਲਾਈ ਸੀ। ਉਹੀ ਡਾਂਗ ਮਹਾਰਾਜ ਜਿੱਥੇ ਜਾਣ ਲੱਗਿਆਂ ਲਾ ਗਏ, ਉਹਦੀਆਂ ਸਾਰੀਆਂ ਜਿਵੇਂ ਖੁੰਡੀ ਫੜੀ ਹੁੰਦੀ ਹੈ ਨਾ, ਜਿਵੇਂ ਉੱਤੋਂ ਸਾਰੀਆਂ ਟਾਣੀਆਂ ਉਦਾਂ ਹੀ ਖੁੰਡੀਆਂ ਮੁੜੀਆਂ ਹੋਈਆਂ ਨੇ। ਠੀਕ ਹੈ ਜੀ। ਇਹਨੂੰ ਕਹਿੰਦੇ ਨੇ, ਇਹਨੂੰ ਐਕਚੁਅਲੀ ਚਿਲੋਨੇ ਕਹਿੰਦੇ ਨੇ। ਇਹਦਾ ਫੋਰੈਸਟ ਨੇ ਸਰਵੇ ਵੀ ਕੀਤਾ, ਇੱਥੇ ਕਿਤੇ ਨਹੀਂ ਹੁੰਦੀ, ਥੱਲੇ ਹੁੰਦੀ, ਲੇਕਿਨ ਇਹ ਬਹੁਤ ਸਿੱਧਾ ਜਾਂਦਾ ਹੈ ਦਰਖਤ, ਇਹ ਇਕੱਲਾ ਦਰਖਤ ਹੈ ਇੱਥੇ, ਇਹਨੂੰ ਚਿਲੋਨੇ ਕਹਿੰਦੇ ਨੇ। ਇਹ ਮਹਾਰਾਜ ਨੇ ਜਿਹੜੀ ਖੁੰਡੀ ਲਾਈ ਸੀ ਉਹ ਹੈ। ਠੀਕ ਹੈ ਜੀ। ਤੇ ਇਹੋ ਜਿਹੀ ਗੱਲਬਾਤ ਆ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇੱਥੇ ਲੰਗਰ ਹਾਲ, ਇਸ ਪਾਸੇ ਭਾਂਡੇ ਧੋਣ ਦੀ ਜਗ੍ਹਾ ਬਣੀ ਹੋਈ ਆ, ਤੇ ਇੱਧਰ ਸਾਹਮਣੇ ਲੰਗਰ ਹਾਲ ਆ। ਉਹ ਗੱਲਾਂ ਬਾਤਾਂ ਕਰਨ ਦਾ ਮਤਲਬ ਇਹੀ ਆ, ਇਹ ਵੀਡੀਓ ਬਣਾਉਣ ਦਾ ਵੀ, ਜਿਹੜੀਆਂ ਆਪਣੀਆਂ ਸਿੱਖਾਂ ਦੀਆਂ ਜ਼ਿੰਮੇਵਾਰ ਸੰਸਥਾਵਾਂ ਨੇ, SGPC ਆ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਆ, ਇੱਕ ਬਾਬਾ ਜੀ ਕਹਿੰਦੇ ਆਪਾਂ ਸੁਨੇਹਾ ਲਾਉਂਦੇ, ਪਹੁੰਚਦਾ ਕਰੀਏ ਉਹਨਾਂ ਤੱਕ ਵੀ, ਘੱਟੋ ਘੱਟ ਜਿੱਥੇ ਗੁਰਦੁਆਰਾ ਸਾਹਿਬ ਹੈਗੇ ਆ, ਪੰਜਾਬ ਤੋਂ ਬਾਹਰ ਘੱਟ ਗਿਣਤੀ ਵਿੱਚ ਸਿੱਖ ਰਹਿੰਦੇ ਆ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਯਾਰ ਇੱਥੇ ਦੇ ਗੁਰਦੁਆਰੇ ਸੀਗੇ ਅਤੇ ਆਪਾਂ ਇਹਨਾਂ ਦੀ ਨਿਗਰਾਨੀ ਕਰੀਏ। ਠੀਕ ਆ। ਬੇਨਤੀ ਕਰਦੇ ਹਾਂ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਪਾਰਟੀਆਂ ਨੇ, ਅਸੀਂ ਕਿਸੇ ਦੇ ਉਹ ਨਹੀਂ ਹੈਗੇ, ਸਾਨੂੰ ਨਾ ਕਿਸੇ ਦੇ ਪੱਖਧਾਰ ਆ ਨਾ ਕਿਸੇ ਦੇ ਉਹ ਆ, ਲੇਕਿਨ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਹੋ ਜਿਹੇ ਸਥਾਨਾਂ ਦੇ ਬਾਰੇ ਗੱਲ ਕਰਨ, ਇਹੋ ਜਿਹੇ ਸਥਾਨਾਂ ਦੇ ਆਉਣ ਦੇਖਣ, ਪਤਾ ਚੱਲੇ ਉਹਨਾਂ ਨੂੰ, ਆਪਾਂ ਇਹਨਾਂ ਨੂੰ ਭੁੱਲ ਜਾਵਾਂਗੇ ਅਤੇ ਹੌਲੀ ਹੌਲੀ ਇਹ ਖਤਮ ਹੋ ਜਾਣਗੇ ਸਾਰੇ ਸਥਾਨ, ਚਾਹੇ ਗੁਰੂ ਰਾਮਗੜ੍ਹ ਸਾਹਿਬ ਵਿੱਚ, ਚਾਹੇ ਕੋਈ ਵੀ ਸਾਰੇ ਸਥਾਨ ਖਤਮ ਹੋ ਜਾਣਗੇ। ਬਿਲਕੁਲ, ਇਹ ਬੜੀ ਸੋਹਣੀ ਗੱਲ ਆ, ਹੈਰਾਨੀ ਦੀ ਗੱਲ ਵੀ ਆ ਵੀ ਇੱਥੇ ਚੁੰਗਥਾਂਗ ਦੇ ਵਿੱਚ ਕੋਈ ਵੀ ਸਿੱਖ ਪਰਿਵਾਰ ਨਹੀਂ ਰਹਿੰਦਾ। ਇਸੇ ਤਰ੍ਹਾਂ ਸਾਡੇ ਸਬਰਾਂ ਦੇ ਵਿੱਚ ਅਸੀਂ ਦੇਖਿਆ ਬਹੁਤ ਥਾਈਂ ਜਿੱਥੇ ਕੋਈ ਵੀ ਸਿੱਖ ਪਰਿਵਾਰ ਨਹੀਂ ਹੁੰਦਾ, ਉੱਥੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਆ, ਲੰਗਰ ਛਕਦੇ ਆ, ਜਿਵੇਂ ਆਹ ਗੁਰਦੁਆਰਾ ਸਾਹਿਬ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇੱਕ ਟਾਈਮ 'ਤੇ 200-300 ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਜਾਂਦਾ, ਅਸੀਂ ਦੇਖਿਆ ਜਿਹੜੇ ਇੱਥੋਂ ਦੇ ਲੋਕਲ ਸਿੱਕਮੀਜ਼ ਲੋਕ ਆ ਉਹ ਵੀ ਇੱਥੇ ਆ ਕੇ ਲੰਗਰ ਛਕਦੇ ਆ, ਜਿਹੜੇ ਯਾਤਰੂ ਆਉਂਦੇ ਆ, ਜਿਹੜੇ ਕੋਈ ਵੀ ਧਰਮ ਦਾ ਕਿਵੇਂ ਵੀ ਆ, ਜਿਹੜੇ ਅੱਗੇ ਨੂੰ ਜਾਂਦੇ ਆ, ਜਿਹਨਾਂ ਕੋਲ ਰਹਿਣ ਸਹਿਣ ਦਾ ਪ੍ਰਬੰਧ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਆ ਕੇ ਸਰਾਵਾਂ ਦੇ ਵਿੱਚ ਰਹਿੰਦੇ ਆ। ਸੋ ਗੱਲਬਾਤ ਇੰਨੀ ਕੁ ਆ, ਬਾਕੀ ਬਾਬਾ ਜੀ ਕੀ ਦਿਖਾਉਣਾ ਜੀ ਆਪਾਂ, ਜਿਹੜੇ ਆਪਾਂ ਇਹਨਾਂ ਨੂੰ ਹੁਣ ਪਰਮਿਟ ਦੇ ਕਰਕੇ ਅੰਮ੍ਰਿਤ ਅੰਦਰ ਬਾਕੀ ਦੇਖਦੇ ਆ। ਹਾਂ, ਅੰਦਰ ਬਹਿੰਦੇ ਆ। ਆਪਾਂ ਨੂੰ ਮੰਗਣ ਤੋਂ ਅੱਗੇ ਸਾਈਕਲ ਦਾ ਪਰਮਿਟ ਨਹੀਂ ਮਿਲਿਆ, ਇਹ ਆਪਣੀ ਗੱਲ ਸਮਝ ਆਉਂਦੀ ਆ, ਕਿਉਂਕਿ ਕਲਾਈਮੇਟ ਉਹੋ ਜਿਹਾ, ਇਹ ਸਰਕਾਰ ਦੀ ਮਜਬੂਰੀ ਆ ਆਪਾਂ ਨੂੰ ਪਰਮਿਟ ਨਾ ਦੇਣਾ ਸਾਈਕਲ 'ਤੇ। ਪਰ ਜਿਹੜੇ ਯਾਤਰੂ ਹੋਰ ਗੱਡੀਆਂ 'ਤੇ ਆਉਂਦੇ ਆ, ਸਿੱਖ ਯਾਤਰੂ ਹੁੰਦੇ, ਉਹਨਾਂ ਨੂੰ ਵੀ ਇਹ ਪਰਮਿਟ ਨਹੀਂ ਦਿੱਤਾ ਜਾਂਦਾ। ਬਾਬਾ ਜੀ ਹੁਣਾਂ ਨੇ ਆਹ ਚਿੱਠਾ ਕੱਢ ਕੇ ਦਿਖਾਇਆ ਆਪਾਂ ਨੂੰ, ਜਿਹੜਾ ਇਹਨਾਂ ਨੇ ਬਾਬਾ ਜੀ ਦੱਸੋ, ਚੀਫ ਮਿਨਿਸਟਰ ਨੂੰ ਲਿਖਿਆ, ਹੋਮ ਮਿਨਿਸਟਰ ਨੂੰ ਲਿਖਿਆ, ਡਾਇਰੈਕਟਰ ਜਨਰਲ ਪੁਲਿਸ ਨੂੰ ਲਿਖਿਆ, ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਨੂੰ ਲਿਖਿਆ, DC ਮੰਗਲ ਨੂੰ ਲਿਖਿਆ ਕਿ ਇੱਦਾਂ ਇੱਦਾਂ ਸਾਡੇ ਸਿੱਖਾਂ ਦਾ ਧੱਕਾ ਕੀਤਾ ਜਾਂਦਾ। ਜਿਹੜੇ ਆਉਂਦੇ ਨੇ ਉਹ ਟਰੈਵਲ ਵਾਲੇ ਕਹਿੰਦੇ ਨੇ ਜੀ ਟਰਬਨ ਬੰਨ ਕੇ ਨਹੀਂ ਜਾ ਸਕਦੇ, ਹਾਂਜੀ ਟੋਪੀ ਲਾ ਕੇ ਚੱਲ ਜਾਓ, ਟੋਪੀ ਸਾਡੀ ਐਡੀ ਮਾੜੀ ਕਿਸਮਤ ਹੈ ਜੀ, ਅਸੀਂ ਟੋਪੀ ਲਾ ਕੇ ਜਾਵਾਂਗੇ, ਅਸੀਂ ਆਪਣੇ ਦੇਸ਼ 'ਚ ਟੋਪੀ ਲਾ ਕੇ ਜਾਵਾਂਗੇ, ਅਸੀਂ ਇਹ ਸਾਰਾ ਕੁਛ ਉਹਨਾਂ ਨੂੰ ਲਿਖਿਆ, ਲੇਕਿਨ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ ਜੀ। ਅਜੇ ਤੱਕ ਬਾਬਾ ਜੀ ਤੁਸੀਂ ਕਿੰਨੀ ਤਰੀਕ ਨੂੰ ਦਿੱਤੀ ਸੀ ਚਿੱਠੀ? ਇਹ ਦਿੱਤਾ ਜੀ 2/11/2021 ਨੂੰ। 2/11/2021 ਅਜੇ ਤੱਕ? ਪਹਿਲਾਂ ਵੀ 2-3 ਵਾਰ ਦੇ ਚੁੱਕੇ ਹਾਂ। ਤੇ ਇਹਦਾ ਕੋਈ ਜਵਾਬ ਦਿੱਤਾ ਉਹਨਾਂ? ਇਹ ਰੀਸੈਂਟ ਇੱਥੇ ਮਾੜੀ ਜਿਹੀ ਉਹਨਾਂ ਕਮੇਟੀ ਜੀ ਬਿਠਾਈ, ਠੀਕ ਹੈ ਜੀ, ਉਹਨਾਂ ਨੇ ਸਾਨੂੰ ਪੁੱਛਿਆ ਕੀ ਦਿੱਕਤ ਹੈ, ਪੁੱਛੇ ਘੱਲ ਦਿੱਤਾ, ਦੁਬਾਰਾ ਦਾ ਕੋਈ ਉਹ ਨਹੀਂ, ਸੇਮ ਪ੍ਰੋਬਲਮ ਫਿਰ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਤੁਹਾਨੂੰ ਹੀ ਕਹਿਤਾ ਜਦੋਂ ਤੁਸੀਂ ਮੰਗਣ ਵੜੇ ਜੀ ਪੰਜਾਬ ਵਾਲੇ ਨਹੀਂ ਜਾ ਸਕਦੇ, ਸਾਨੂੰ ਬੀਬੀ ਬੈਠੀ ਸੀ, ਉਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਕੀ ਨਾਂ ਤੁਹਾਡਾ, ਇੱਕ ਸੰਗਤ ਆਈ ਅੰਮ੍ਰਿਤਸਰ ਤੋਂ, ਉਹਨਾਂ ਨੂੰ ਕਹਿਤਾ ਨਹੀਂ ਆ, ਉਹਨਾਂ ਨੂੰ ਫਿਰ ਮੈਂ ਇੱਥੋਂ ਗੱਡੀ ਦੂਜੀ ਕਰਾ ਕੇ ਉਹਨਾਂ ਨੂੰ ਪਰਮਿਟ ਇੱਥੋਂ ਦੁਬਾਰਾ ਇੱਥੋਂ ਧੱਕੇ ਨਾਲ ਕਰਵਾ ਕੇ ਫਿਰ ਘੱਲਿਆ। ਹਾਂ, ਇੱਥੋਂ ਦੀ ਜਿਹੜੀ ਚੁੰਗਥਾਂਗ ਦੀ ਪੁਲਿਸ ਹੈ ਜਾਂ SDM, ਇਹ ਕਾਫੀ ਸਾਡੇ ਨਾਲ ਜਿਵੇਂ SDPO ਸਰ ਕਾਫੀ ਅੱਛਾ ਕੋਲਬਰੇਸ਼ਨ ਕਰਦੇ ਨੇ, ਉਹ ਸਾਨੂੰ ਬਹੁਤ ਹੈਲਪ ਕਰਦੇ ਨੇ ਇਸ ਚੀਜ਼ਾਂ ਨੂੰ ਕਿ ਚਲੋ ਠੀਕ ਹੈ ਉਹ ਪਰ ਨਹੀਂ ਉੱਥੋਂ ਦਿੰਦੇ ਤੇ ਇਹ ਦੇ ਦਿੰਦੇ ਨੇ, ਲੇਕਿਨ ਜਿਹੜੀ ਸੰਗਤ ਨੂੰ ਨਹੀਂ ਪਤਾ ਸਾਨੂੰ ਫੋਨ ਨਹੀਂ ਕਰਦੀ, ਉਹ ਵਿਚਾਰੀ ਗੈਂਗਟੋਕ ਤੋਂ ਹੀ ਵਾਪਸ ਚਲੀ ਜਾਂਦੀ, ਗੈਂਗਟੋਕ ਤੋਂ ਚਲ ਜਾਂਦੀ, ਮੇਨ ਤੇ ਗੈਂਗਟੋਕ ਦੀਆਂ ਮੰਗਣੇ ਉੱਥੋਂ ਹੀ ਪਰਮਿਸ਼ਨ ਹੁੰਦੀ ਹੈ। ਹਾਂਜੀ, ਇਹ ਤੇ ਸਿਰਫ ਇੱਕ ਸਾਈਡ ਹੈ ਕੋਈ ਰਹਿ ਗਿਆ ਐਮਰਜੈਂਸੀ ਵਾਸਤੇ। ਹਾਂ ਬਿਲਕੁਲ ਬਾਬਾ ਜੀ। ਗੁਰਦੁਆਰਾ ਸਾਹਿਬ ਨਾਨਕ ਲਾਮਾ ਚੁੰਗਥਾਂਗ, ਅੰਦਰੋਂ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦਾ ਇਵੇਂ ਦਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਜਿਹੜੇ ਫੌਜੀਆਂ ਨੇ ਗੁਰਦੁਆਰਾ ਸਾਹਿਬ ਨੂੰ ਡੋਨੇਸ਼ਨ ਦਿੱਤੀ ਆ, ਇਹ ਉਹਨਾਂ ਦੇ ਮੀਲ ਪੱਥਰ ਲੱਗੇ ਹੋਏ ਸਾਰੇ ਗੁਰਦੁਆਰਾ ਨਾਨਕ ਲਾਮਾ ਦੇ ਵਿੱਚ। ਹਾਂਜੀ ਹਾਂਜੀ ਜ਼ਰੂਰ ਬਾਬਾ ਜੀ, ਤੁਹਾਡਾ ਨੰਬਰ ਆਪਾਂ ਦੇ ਦਾਂਗੇ। ਠੀਕ ਹੈ ਜੀ, ਅਸੀਂ ਅੜਦੀ ਇਹਦੇ ਐਲੀਗੇਟਰ ਵਾਲੀ ਚੁੰਗਥਾਂਗ, ਇੱਥੋਂ 30 ਕਿਲੋਮੀਟਰ ਯਾਰ ਤੋਂ ਚੁੰਗਥਾਂਗ ਤੱਕ ਖੜੇ ਹਾਂ।
ਆਪਾਂ ਚੱਲੇ ਆ ਮੰਗਣ। ਮੰਗਣ ਇੱਥੋਂ 30 ਕਿਲੋਮੀਟਰ ਦੂਰ ਆ। ਮੀਂਹ ਸਵੇਰ ਦਾ ਪਈ ਜਾਂਦਾ, ਰਾਤ ਦਾ ਵੀ ਪਈ ਜਾਂਦਾ। ਮੀਂਹ ਹੁਣ ਕਹਿੰਦੇ ਸਤੰਬਰ ਤੱਕ ਇਸੇ ਤਰ੍ਹਾਂ ਹੀ ਪੈਂਦੇ ਰਹਿਣੇ ਆ ਇੱਥੇ। ਤੇ 30 ਕਿਲੋਮੀਟਰ ਦੀ ਵਾਟ ਆ ਮੋਟਰਸਾਈਕਲ ਤੇ, ਆਪਣਾ ਅਖੀਰੀ ਦਿਨ ਆ। ਇੱਕ ਰਾਹ ਦੇ ਵਿੱਚ ਤੋਂਗਣਾ ਦੀ ਚੈੱਕ ਪੋਸਟ ਪੈਣੀ ਆ, ਉੱਥੋਂ ਆਪਣੇ ਪਰਮਿਟ ਜਮ੍ਹਾਂ ਕਰਾ ਕੇ ਆਪਣਾ ਕੰਮ ਨਿਬੜ ਜੂਗਾ। ਕੱਲ੍ਹ ਤੋਂ ਆਪਾਂ ਸਾਈਕਲਾਂ 'ਤੇ ਚੜ੍ਹ ਜਾਣਾ। ਹੁਣ ਆਪਾਂ ਚੱਲਦੇ ਹਾਂ ਮੰਗਣ। ਆਪਣੇ ਪਿੱਛੇ ਤੂੰਗ ਚੈੱਕ ਪੋਸਟ ਆ, ਉੱਥੇ ਆਪਣਾ ਪਰਮਿਟ ਜਾਂਦੇ ਵੇਲੇ ਚੈੱਕ ਕਰਾਇਆ ਸੀ ਅਤੇ ਵਾਪਸੀ ਵੇਲੇ ਪਰਮਿਟ ਇੱਥੇ ਜਮ੍ਹਾਂ ਕਰਾਉਣਾ ਹੁੰਦਾ। ਇੰਨੀ ਕੁ ਗੱਲਬਾਤ ਆ ਪਰਮਿਟ ਦੀ, ਇੱਥੋਂ ਸ਼ੁਰੂ ਹੁੰਦਾ ਅਤੇ ਇੱਥੇ ਹੀ ਖਤਮ ਹੁੰਦਾ। ਅੱਜ ਦਾ ਸਫ਼ਰ ਇਹਨਾਂ ਹਰੀਆਂ ਵਾਦੀਆਂ ਦੇ ਨਾਲ ਨਾਲ ਮੀਂਹ ਦੇ ਵਿੱਚ ਭਿੱਜ ਕੇ, ਅਤੇ ਪਲਾਸਟਿਕ ਦੀਆਂ ਬੋਤਲਾਂ ਸਾਰੀਆਂ ਇੱਥੇ ਜਮ੍ਹਾਂ ਹੁੰਦੀਆਂ ਨੇ। ਇੱਥੋਂ ਅੱਗੇ ਪਲਾਸਟਿਕ ਨਹੀਂ ਲਿਜਾ ਸਕਦੇ। ਉਹ ਵੱਡਾ ਸਾਰਾ ਇੱਕ ਰੱਖਿਆ ਹੋਇਆ ਡੱਬਾ, ਜੇ ਉਸ ਤੋਂ ਬਾਅਦ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਪਲਾਸਟਿਕ ਦਾ ਜੁਰਮਾਨਾ ਪੈਂਦਾ। ਇਹ ਹੋਰ ਆ ਨਾਗਾ ਫਾਲ ਲੱਗੇ ਆ, ਬਾਬਾ ਬੜਾ ਖੜੂ ਪਈ ਜਾਂਦਾ ਤਾਂ। ਉਹ ਸਾਹਮਣੇ ਲਿਖਿਆ ਹੋਇਆ ਗੌਰਮੈਂਟ ਫੇਅਰ ਪ੍ਰਾਈਜ਼ ਸ਼ੋਪ ਈਸਟਰ ਲੇਪਚਾ ਨਾਗਾ ਪਿੰਡ ਆ। ਅਤੇ ਇਹ ਇੱਥੇ ਡਿਪੂ ਵਾਲੀ ਗੱਲਬਾਤ ਹੈ ਇਹਨਾਂ ਦੀ, ਜਿਵੇਂ ਆਪਣੇ ਡਿਪੂ 'ਚ ਖੰਡ ਚੌਲ ਇਹੋ ਜਿਹਾ ਘਰ ਘਰੇਲੂ ਸਮਾਨ ਮਿਲਦਾ ਹੁੰਦਾ, ਰਾਸ਼ਨ, ਉਹੋ ਜਿਹੀਆਂ ਗੱਲਾਂ ਬਾਤਾਂ। ਕੀ ਕਹਿੰਦਾ ਦੇਵ ਬਾਈ? ਚਾਹ ਪ੍ਰੀਤ। ਨਾਗਾ ਪਿੰਡ ਦੇ ਵਿੱਚ ਪਹੁੰਚੇ ਆਪਾਂ। ਮੀਂਹ ਪਈ ਜਾਂਦਾ, ਕਿਣਵਣ ਕਣੀ ਚੱਲੀ ਜਾਂਦੀ ਆ, ਤਾਂ ਕਰਕੇ ਸਾਰਾ ਲੀੜਾ ਲਿੱਤਾ ਮੀਂਹ ਵਾਲਾ ਹੀ ਆ। ਅੰਮ੍ਰਿਤ ਭੇਜਾਂ ਕਿ ਤੁਸੀਂ ਮੀਂਹ 'ਚ ਆਪਾਂ ਚੱਲ ਯਾਰ, ਮੇਰਾ ਦੂਜਾ ਦਸਤਾਨਾ ਹੀ ਵੱਜ ਗਿਆ ਬਾਈ, ਇੱਕ ਹੀ ਰਹਿ ਗਿਆ। ਕਿੱਥੇ ਪਿਆ? ਮਗਰ ਪਿਆ। ਚਲੋ ਕੋਈ ਨੀ ਯਾਰ, ਫਿਰ ਭੇਜਣਾ ਤਾਂ ਹੈਗਾ ਹੀ ਆਪਾਂ, ਵੱਧ ਭੇਜਾਂ ਘੱਟ ਭੇਜਾਂ ਕੀ ਫਰਕ ਪੈਂਦਾ। ਕੱਪੜੇ ਵੀ ਧੋਣੇ, ਮਾੜਾ ਜਿਹਾ ਥੱਲੇ ਵੀ ਜਾ ਕੇ ਆਉਣਾ ਯਾਰ, ਡਾਕਟਰ ਕੋਲ ਵੀ ਜਾ ਕੇ ਆਉਣਾ। ਅੰਮ੍ਰਿਤ ਜੇ ਗਾਈਡ ਹੋਇਆ ਨਾ ਉਹਨਾਂ ਕੋਲੇ, ਫਿਰ ਗਾਈਡ ਦਾ ਪੈਕੇਜ ਹੀ ਹੁੰਦਾ ਸਾਰਾ ਬਾਈ, ਫਿਰ ਆਪਾਂ ਨੂੰ ਸਮਾਨ ਚੱਕਣ ਦੀ ਲੋੜ ਨਹੀਂ। ਦੇਖਾਂਗੇ। ਸਿੱਕਮ ਦੇ ਵਿੱਚ ਅਪ੍ਰੈਲ 'ਚ ਹੀ ਮੀਂਹ ਸ਼ੁਰੂ ਹੋ ਜਾਂਦੇ ਆ, ਵੈਸੇ ਇਹ ਮਈ ਲਿਖਦੇ ਹੁੰਦੇ ਆ, ਪਰ ਅਪ੍ਰੈਲ ਤੋਂ ਮੀਂਹ ਸ਼ੁਰੂ ਹੋ ਕੇ ਸਤੰਬਰ ਤੱਕ ਮੀਂਹ ਪੈਂਦੇ ਆ ਪੂਰੇ। ਇਹ ਸਤੰਬਰ ਤੋਂ ਬਾਅਦ ਸੜਕਾਂ ਦੀ ਉਸਾਰੀ ਦਾ ਕੰਮ ਚੰਗੀ ਤਰ੍ਹਾਂ ਸ਼ੁਰੂ ਹੁੰਦਾ, ਜਾਂ ਜਿਹੜੇ ਵੀ ਕੰਮ ਇੱਥੇ ਰੁਕੇ ਹੁੰਦੇ, ਕਿਉਂਕਿ ਮੀਂਹਾਂ ਦੇ ਵਿੱਚ ਕੁਛ ਨਹੀਂ ਹੁੰਦਾ, ਬਸ ਆ ਸਾਰਾ ਦਿਨ ਸੜਕਾਂ ਸੰਭੇ ਚੱਲੀ ਜਾਂਦਾ। ਇਸ ਢਾਬੇ 'ਤੇ ਆਪਾਂ ਜਾਂਦੇ ਵਾਰੀ ਵੀ ਰੁਕੇ ਸੀ, ਇੱਥੇ ਆਪਾਂ ਚਾਹ ਪੀਤੀ ਸੀਗੀ। ਨਾ ਇੱਥੇ ਇੰਨੀ ਹਰਿਆਲੀ ਆ ਇੱਥੇ ਆਹ ਸਟੇਟ ਦੇ ਵਿੱਚ, ਤਾਂ ਵੀ ਲੋਕ ਗਮਲਿਆਂ ਦੇ ਵਿੱਚ ਘਰਾਂ ਦੇ ਵਿੱਚ ਨਿੱਕੇ ਨਿੱਕੇ ਪੌਦੇ ਲਾਉਂਦੇ ਹੀ ਲਾਉਂਦੇ ਆ। ਉਹ ਜਿਵੇਂ ਘਰ ਭਰਿਆ ਪਿਆ ਤਾਂ ਵੀ ਗਮਲੇ ਪਏ ਆ ਉਹਨਾਂ ਦੇ। ਇਹ ਪਿਆਰ ਕਰਦੇ ਇਹਨਾਂ ਚੀਜ਼ਾਂ ਨੂੰ, ਆਹ ਢੋਲ ਵੱਢ ਕੇ ਇਹਨਾਂ ਵਿੱਚ ਆ ਦਰਖਤ ਲਾਏ ਹੋਏ ਨਿੱਕੇ ਨਿੱਕੇ। ਇੱਥੇ ਹੁਣ ਮੋਬਾਈਲ ਦੇ ਕੈਮਰੇ 'ਤੇ ਬੂੰਦਾਂ ਪਈ ਜਾਣੀਆਂ, ਕਿਉਂਕਿ ਇਹਨਾਂ ਝਰਨਾ ਨਾ ਆਪਾਂ ਜਦੋਂ ਕੱਲ੍ਹ ਪਰਸੋਂ ਇੱਥੋਂ ਗਏ ਹਾਂ ਉਹ ਬਿਲਕੁਲ ਸ਼ਾਂਤ ਜਿਹਾ ਸੀਗਾ ਅਤੇ ਮਾੜਾ ਮੋਟਾ ਜਿਹਾ, ਅਤੇ ਹੁਣ ਸਿੱਧਾ ਮੂੰਹ 'ਤੇ ਵੱਜਦਾ ਉਹ ਪਾਣੀ ਚੱਪੀ ਜਾਂਦਾ, ਐਨ ਆਹ ਸੜਕ ਦੇ ਉੱਤੋਂ ਵੀ ਪਾਣੀ ਵਗੀ ਜਾਂਦਾ, ਪਹਿਲਾਂ ਤਾਂ ਮਾੜਾ ਮੋਟਾ ਸੀ ਨੋਰਮਲ ਜਿਹਾ, ਅਤੇ ਉੱਥੇ ਹੁਣ ਤਾਂ ਪਸੋਂ ਵਾਰਾ ਹੋਇਆ ਗਿਆ ਕੰਮ ਇਹਦਾ, ਆਹ ਇੱਧਰ ਨੂੰ ਪਾਣੀ ਟੱਪਦਾ ਇਹਦਾ, ਐਨ ਜਿਵੇਂ ਉਹਦੇ ਆਪਣੇ ਦੇ ਡੈਮ ਦੇ ਗੇਟ ਖੋਲ੍ਹੇ ਹੁੰਦੇ ਆ, ਐਂ ਆ ਮੀਹਾਂ ਕਰਕੇ ਝਰਨਿਆਂ ਦਾ ਕੰਮ ਐਸਲੋਟ ਹੋ ਜਾਂਦਾ। ਇਹ ਵੀ ਵੀਡੀਓ ਕੱਲ੍ਹ ਪਰਸੋਂ ਵਾਲੀ ਵੀ ਪਈ ਆ, ਜੋ ਵੀ ਵਿੱਚ ਨਾਲ ਪਾਵਾਂਗੇ ਪਤਾ ਲੱਗੂ, ਦੋ ਤਿੰਨ ਦਿਨਾਂ 'ਚ ਮੀਂਹ ਨਾਲ ਐਂ ਗੱਲਬਾਤ ਹੋ ਗਈ ਇਹਦੀ। ਉੱਥੇ ਆਹ ਜਗ੍ਹਾ 'ਤੇ ਖੜ ਕੇ ਇਹਨਾਂ ਬੂਟਾਂ ਦਾ ਤਜਰਬਾ ਕੀਤਾ ਸੀਗਾ ਵੀ ਇਹ ਵਾਟਰ ਪਰੂਫ ਕਿੰਨੇ ਕਾ, ਇਹਨਾਂ ਨੇ ਪੈਰ ਭਿਉਂ ਤੇ, ਕਿਉਂਕਿ ਜਿਹੜੀ ਆਹ ਬਿਰਲ ਆ ਨਾ ਇੱਥੋਂ ਦੀ ਪਾਣੀ ਵੜ ਗਿਆ ਵਿੱਚ ਇਹਨਾਂ ਦੇ, ਗਿੱਲੇ ਹੋ ਗਏ ਤੇ ਉੱਥੇ। ਚੱਲ ਬਾਈ ਬਚ ਕੇ, ਇੱਥੇ ਪੱਥਰ ਜਿਹੇ ਡਿੱਗੇ ਫਿਰਦੇ ਆ ਵਿੱਚ ਇਹਦੇ, ਪਾਣੀ ਕੈਮਰੇ 'ਤੇ ਜੰਮੀ ਜਾਂਦਾ ਅੱਗੋਂ ਤੇਜ਼ ਆ ਨਾ। ਅਸੀਂ ਇਹਨਾਂ ਨੇ ਨਾ ਇਹਦੇ ਕੰਧ ਕੱਢ ਕੇ ਵਿੱਚ ਕਰਨਾ ਛੱਡਿਆ, ਐਡਵੈਂਚਰ ਹੋ ਗਿਆ ਤੁਹਾਡੇ ਅਸੀਂ।
ਭਾਈ ਮਾਮਾ ਨੇ ਨਿਆਰਾ ਲਿਆਤਾ ਯਾਰ ਪਿੱਛ ਨਾਲੇ ਦਾ ਭੱਜ ਗਿਆ ਓਏ ਮੰਗਣ ਤੋਂ ਆਪਾਂ 5-7 ਕਿਲੋਮੀਟਰ ਪਿੱਛੇ ਰਹਿ ਗਏ ਇਹ ਜਿਹੜਾ ਆਪਣੇ ਕੋਲ ਬੁਲਟ ਸੀਗਾ ਇਹ ਸੀਗਾ ਭਾਈ ਦਲਜੀਤ ਸਿੰਘ ਹੋਣਾ ਦਾ ਅਤੇ ਅੱਜ ਉਹਨਾਂ ਕੋਲ ਜਾ ਕੇ ਬੁਲਟ ਖੜ ਦੇਣਾ ਉੱਥੇ ਹੀ ਅੱਜ ਆਪਾਂ ਰਵਾਂਗੇ ਮੰਗਣ ਦੇ ਵਿੱਚ ਹੀ ਅਤੇ ਫਿਰ ਆਪਾਂ ਕੱਲ੍ਹ ਨੂੰ ਅਗਲਾ ਸਫ਼ਰ ਸ਼ੁਰੂ ਕਰਾਂਗੇ ਫਿਲਹਾਲ ਆਪਾਂ ਪਹੁੰਚਣ ਵਾਲੇ ਹਾਂ ਨੌਰਥ ਸਿੱਕਮ ਦਾ ਜ਼ਿਲ੍ਹਾ ਮੰਗਣ ਠੀਕ ਹੈ ਸਰ ਮੰਗਣ ਤੋਂ ਪਹਿਲਾਂ ਹੁਣ ਆਪਾਂ ਮੈਨੂਅਲ ਬੈਠੇ ਹਾਂ ਤੇ ਮੈਨੂਅਲ ਆਪਾਂ ਨੂੰ ਮਸ਼ੀਨ ਮਿਲ ਗਈ ਕੱਪੜੇ ਧੋਣ ਨੂੰ ਦਾ ਲੱਗ ਗਿਆ ਸਾਡਾ ਇੱਥੇ ਫੇਰ ਅੱਜ ਹੁਣ ਆਪਾਂ ਇੱਥੇ ਕੱਪੜੇ ਕੁਪੜੇ ਧੋ ਕੇ ਸੁਕਾ ਕੇ ਫਿਰ ਕੱਲ੍ਹ ਤੋਂ ਸਾਈਕਲ ਸਫ਼ਰ ਸ਼ੁਰੂ ਕਰਾਂਗੇ ਇੱਕ ਨਿੱਕਾ ਜਿਹਾ ਭੁਲੇਖਾ ਦੂਰ ਕਰਨਾ ਸੀ ਆਪਣੇ ਬੰਦਿਆਂ ਦਾ ਇੱਕ ਦਿਨ ਵੀਡੀਓ ਦੇ ਵਿੱਚ ਆ ਬੋਤਲ ਆਈ ਸਾਡੇ ਅਤੇ ਉਹ ਹਾਸੇ ਖੇਡੇ 'ਚ ਗੱਲ ਪੈ ਗਈ ਅਸਲ ਦੇ ਵਿੱਚ ਸਿੱਕਮ ਦੇ ਵਿੱਚ ਪਲਾਸਟਿਕ ਦੇ ਹੁਣ ਪੂਰੀ ਤਰ੍ਹਾਂ ਪਾਬੰਦੀ ਆ ਸ਼ਰਾਬ ਇੱਥੇ ਬਹੁਤ ਸਸਤੀ ਹੈ ਸ਼ਰਾਬ ਦੀਆਂ ਬੋਤਲਾਂ ਨੂੰ ਧੋ ਕੇ ਉਸ ਤੋਂ ਬਾਅਦ ਇਹ ਪੀਣ ਵਾਲੇ ਪਾਣੀ ਵਜੋਂ ਵਰਤਦੇ ਆ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਆਮ ਘਰਾਂ ਦੇ ਵਿੱਚ ਇਹ ਬੋਤਲਾਂ ਮਿਲ ਜਾਂਦੀਆਂ ਇਹ ਪੀਣ ਵਾਲਾ ਪਾਣੀ ਭਰਿਆ ਹੁੰਦਾ ਇਹਨਾਂ 'ਤੇ ਜਿੱਥੇ ਹੁਣ ਰੁਕੇ ਹੋਏ ਆ ਇਹ ਬੋਤਲਾਂ ਸਾਡੇ ਕੋਲ ਰੱਖ ਕੇ ਗਏ ਨੇ ਬਾਈ ਹੁਣੀ ਇਹ ਪੀਣ ਵਾਲਾ ਪਾਣੀ ਹੈ ਇਹਨਾਂ ਦੇ ਵਿੱਚ ਅਤੇ ਗੱਲਬਾਤ ਇਹ ਵੀ ਆਪਾਂ ਹੁਣ ਮੰਗਣ ਪਹੁੰਚੇ ਹੋਏ ਹਾਂ ਅਤੇ ਮੰਗਣ ਬੈਠੇ ਹਾਂ ਠੰਡ ਪੂਰੀ ਹੈ ਇੱਥੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਸਵੇਰ ਦਾ ਹੀ ਮੀਂਹ ਆ ਅਤੇ ਹੁਣ ਪੂਰਾ ਐਨ ਝੜੀ ਲੱਗੀ ਹੋਈ ਆ ਪੂਰੀ ਤੇਜ਼ ਆ ਕੰਮ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਸਫ਼ਰ ਸ਼ੁਰੂ ਕਰਦੇ ਹਾਂ ਸਾਈਕਲ ਦਾ ਮੀਂਹ ਮਾੜਾ ਮਾੜਾ ਠੱਲ ਪੈਂਦੀ ਉਦੋਂ ਬਾਅਦ ਮਿਲਦੇ ਹਾਂ ਆਪਾਂ ਇਸ ਤੋਂ ਬਾਅਦ ਆਪਾਂ ਯੁਕਸਮ ਵੱਲ ਜਾਵਾਂਗੇ ਰਵਾਲਦਾ ਨਾਂ ਦੀ ਇੱਕ ਜਗ੍ਹਾ ਯੁਕਸਮ ਆ ਜਿਹੜਾ ਵੈਸਟ ਸਿੱਕਮ ਆ ਉੱਧਰ ਨੂੰ ਆਪਾਂ ਪੈਂਡਾ ਖਿੱਚਾਂਗੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਸਫ਼ਰ ਨਵੀਂ ਗੱਲਬਾਤ ਨਵੀਂ ਵੀਡੀਓ ਦੇ ਨਾਲ ਕੰਬਲਾਂ ਦੇ ਵਿੱਚ ਲਿਪਟਿਆ ਹੋਇਆ ਨੌਜਵਾਨ ਸੱਜਾ ਹੱਥ ਖੱਬਾ ਹੱਥ ਹਿਲਾਉਂਦਾ ਹੋਇਆ ਅਤੇ ਕੋਟ ਪਿੱਛੇ ਟੰਗਿਆ ਹੋਇਆ ਜਵਾਨ ਦਾ